प्रभु ले एक नवा गीत गाओ, सारे जो जमीन ते हो प्रभु ले गाओ। उसकी हजूरी विच है प्रताप अते जलाल, उसकी पांग जगा उते शक्ति अते इज्जत है। बाप अते बेटे अते रूपाक नाम उते आमीन। साढ़े प्रभु यीशु मसीह दा फसल, खुदा बाप दा प्रेम अते रूपाक ती सांझ सदा तुहाडे सारियां दे नाल होवे अते तुहाडे रूह नाल भी होवे। आओ असी सारे उस महान ते दयालु खुदा दा धन्नवाद करिए जिसने सानू वरदान दिता है इत्थे खुदा दे हजूरी विच आउण दे लई। बहुत सारे लोग हैं जो अज दे दिन जिन्हां नू वेखना चाहीदा, बल्कि ओह साढ़े नाल नहीं बल्कि खुदा ने सानू वरदान दिता है खुदा दे हजूरी विच आउण दे लई। खुदा दा धन्नवाद ते वडियाई करन दे लई आओ असी उस महान खुदा की महिमा करिए। असी सुनते हाँ आयूब नबी दे ग्रंथ विचों जिते वचन कहिंदा है कि तू पहाड़ी बकरियां दे सुनदा समा जानदा है, कि तू हरनियां दे बच्चे देण दा वेला जानदा है, कि तू जानदा है कि ओ किन्ने महीनियां दे पिछों बच्चियां नू जन्म दिंदियां हन, कि तू इन्हां नू सुन लई खड़ी नू जानदा है, कि तू जानदा है कि कदों ओ न्यूंगी अपने बच्चियां नू जन्म दिंदिया अते अपनी संदान इस संसार विच लियाउंदिया हन। उन्हां दे बच्चे कुल्ले जंगल विच वधदे फुलदे अते जदों वक हुंदे हन तां फिर वापस नहीं आउंदे हन। किसने जंगली गद्दे नू आजादी दित्ती अते उस नू खुल्ला छड्डिया कि जिते चाहे फिरे। मैं ही उन्हां नू वीराना रहन लई दिता अते उन्हां नू कलरी धरती उत्ते निवास की थां दित्ती। इन्हां वचन दे राही प्रभु सान कहिंदा है कि वह प्रभु जिसने इस संसार उत्ते हर चीज़ नू बनाया अते अपने नेम नाल उन्हां नू इस संसार उत्ते कलिया, अते अजिहा कोई भी चीज़ नहीं है जो खुदा दे योजना विचों नहीं चलदा है। जिस तरह उत्पत्ति विच पढ़दे हाँ प्रभु ने सब कुछ बनाया, हर चीज़ का सारे सृष्टि का रचना की, अंत विच इंसान बनाया अते उन्होंने सारे धरती सौंप दी है सांभण दे लई, इहदा देखभाल करन दे लई। अते उहदे विच इह जरूरी था कि इंसान खुदा दे नाल जुड़े रहना, बल्कि पाप के कारण इंसान खुदा तो वक कीता गया अते जो बरकत जो रिश्ते था वह तोड़ दिता। मसीह विच मेरे प्यारियो, वो प्रभु सान कहिंदा है मैं आशा ते बरकत लेके आउंदा है अते उस स्वीकार करन दे लई तुहानू अपने आप नू तैयार करना है। आओ असी खुदा दा धन्नवाद करिए, असी अपने किते हुए सारे गलतियां गुनाहां नू चेते करिए, प्रभु यीशु मसीह कोलों साडे भैणा भरावां कोलों माफ़ी मंगीए। ते पैना प्रावा दे अगे
ਤੇ ਕਰਨਾ ਬਹੁਤ ਗੁਨਾ ਕੀਤੇ ਨੇ ਆਪਣੇ ਦੋਸ਼ ਨਾਲ ਆਪਣੇ ਹੀ ਦੋਸ਼ ਨਾਲ ਆਪਣੇ ਵੱਡੇ ਦੋਸ਼ ਦੇਣਾ ਮੈਂ ਇੱਕ ਬਾਲ ਕਰਦਾ ਸਦਾ ਕੁਵਾਰੀ ਮਰੀਅਮ ਤੇ ਸਾਰੇ ਫਰਿਸ਼ਤਿਆਂ ਸੰਤਾਂ ਗੇ ਤੇ ਭੈਣਾ ਪ੍ਰਾਵਾਂ ਦੇ ਅਗੇ ਮੈਂ ਹੁਣ ਬੇਨਤੀ ਕਰਦਾ ਮੈਂ ਇੱਕ ਬਾਲ ਕਰਦਾ ਵੰਦੇ ਅੱਗੇ ਕਰੋ ਦੁਆ ਸਾਰੇ ਮਿਲ ਕੇ ਮੈਂ ਆਇਆ ਤੇਰੇ ਦੁਆਰੇ ਰਹਿਮ ਕਰੋ ਪ੍ਰਭੂ ਪਿਆਰੇ ਮੈਂ ਇੱਕ ਬਾਲ ਕਰਦਾ ਪੂਰੀ ਕੁਦਰਤ ਵਾਲੇ ਖੁਦਾ ਤੇ ਪੈਣਾ ਪ੍ਰਾਵਾਂ ਦੇ ਅੱਗੇ ਮੈਂ ਇੱਕ ਬਾਲ ਕਰਦਾ ਮੈਂ ਇੱਕ ਬਾਲ ਕਰਦਾ ਪੂਰੀ ਕੁਦਰਤ ਵਾਲਾ ਖੁਦਾ ਸਾਡੇ ਉੱਤੇ ਦਇਆ ਕਰੇ ਅਤੇ ਸਾਡੇ ਗੁਨਾਹਾਂ ਨੂੰ ਮਾਫ ਕਰਕੇ ਸਾਨੂੰ ਸਦੀਵੀ ਜੀਵਨ ਤੱਕ ਪਹੁੰਚ ਜਾਵੇ ਆਮੀਨ ਅਸੀਂ ਪ੍ਰਾਰਥਨਾ ਕਰੀਏ ਇਹ ਪੂਰੀ ਕੁਦਰਤ ਵਾਲੇ ਅਤੇ ਅਕਾਲ ਖੁਦਾ ਆਪਣੀ ਪਾਕ ਮਰਜ਼ੀ ਮੁਤਾਬਿਕ ਸਾਡੇ ਕਰਮਾਂ ਦੀ ਅਗਵਾਈ ਕਰ ਤਾਂ ਜੋ ਤੇਰੇ ਅਤਿ ਪਿਆਰੇ ਬੇਟੇ ਦੇ ਨਾਮ ਉੱਤੇ ਅਸੀਂ ਨੇਕ ਕੰਮਾਂ ਵਿੱਚ ਭਰਪੂਰ ਹੋਈਏ ਸਾਡੇ ਪ੍ਰਭੂ ਯੇਸ਼ੂ ਮਸੀਹ ਤੇਰੇ ਬੇਟੇ ਦੇ ਰਾਹੀ ਜੋ ਤੇਰੇ ਨਾਲ ਰੂਹ ਪਾਕ ਦੀ ਏਕਤਾ ਵਿੱਚ ਇੱਕ ਖੁਦਾ ਜਿਉਂਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ ਆਮੀਨ ਪਾਠ ਪਹਿਲਾ ਸੰਤ ਪਤਰਸ ਦੇ ਪਹਿਲੇ ਪੱਤਰ ਦੇ ਵਿੱਚੋਂ ਪੰਜ ਬਾਬ ਇੱਕ ਐਤ ਤੋਂ ਲੈ ਕੇ ਚਾਰ ਐਤ ਤੱਕ ਪਵਿੱਤਰ ਰਹਿਤਾ ਹੁਣ ਮੈਂ ਉਹਨਾਂ ਨੂੰ ਜੋ ਵਿਸ਼ਵਾਸ ਸੰਗਤ ਦੇ ਬਜ਼ੁਰਗ ਹਨ ਕੁਝ ਕਹਿਣਾ ਚਾਹੁੰਦਾ ਹਾਂ ਮੈਂ ਇਹ ਸਭ ਇੱਕ ਸਾਥੀ ਬਜ਼ੁਰਗ ਹੋਣ ਦੇ ਨਾਤੇ ਕਹਿ ਰਿਹਾ ਹਾਂ ਜਿਸ ਨੇ ਆਪ ਮਸੀਹ ਦੇ ਦੁੱਖਾਂ ਨੂੰ ਅੱਖੀਂ ਦੇਖਿਆ ਹੈ ਅਤੇ ਜਿਸ ਨੂੰ ਅੱਗੇ ਪ੍ਰਗਟ ਹੋਣ ਵਾਲੀ ਮਹਿਮਾ ਦੇ ਹਿੱਸੇਦਾਰ ਹੋਣ ਦੀ ਪੂਰੀ ਪੂਰੀ ਉਮੀਦ ਹੈ ਪਰਮੇਸ਼ੁਰ ਦੇ ਇੱਜੜ ਦੀ ਦੇਖਭਾਲ ਕਰੋ ਜੋ ਉਸਨੇ ਤੁਹਾਨੂੰ ਦਿੱਤਾ ਹੈ ਇਹ ਸੇਵਾ ਬਿਨਾਂ ਕਿਸੇ ਦਬਾਅ ਦੇ ਪਰਮੇਸ਼ੁਰ ਦੇ ਇੱਛਾ ਦੇ ਅਨੁਸਾਰ ਖੁਸ਼ੀ ਨਾਲ ਕਰੋ ਨਾ ਹੀ ਇਹ ਸੇਵਾ ਕਿਸੇ ਲਾਲਚ ਵਿੱਚ ਆ ਕੇ ਕਰੋ ਸਗੋਂ ਇਸ ਲਈ ਕਰੋ ਕਿ ਇਹ ਤੁਹਾਡੇ ਮਨ ਦੀ ਆਪਣੀ ਇੱਛਾ ਹੈ ਤੁਸੀਂ ਉਹਨਾਂ ਤੋਂ ਜੋ ਤੁਹਾਨੂੰ ਸੌਂਪੇ ਗਏ ਹਨ ਕਿਸੇ ਤਰ੍ਹਾਂ ਦਾ ਹੁਕਮ ਵੀ ਨਾ ਚਲਾਓ ਸਗੋਂ ਤੁਸੀਂ ਇੱਜੜ ਦੇ ਲਈ ਆਪ ਨਮੂਨਾ ਬਣੋ ਇਸ ਦੇ ਲਈ ਪ੍ਰਮੁੱਖ ਚਰਵਾਹਾ ਪ੍ਰਗਟ ਹੋਵੇਗਾ ਤਾਂ ਤੁਸੀਂ
ਉਹ ਮਹਿਮਾ ਵਾਲਾ ਤਾਜ ਪ੍ਰਾਪਤ ਕਰੋਗੇ ਜੋ ਕਦੇ ਵੀ ਵਿਗੜੇਗਾ ਨਹੀਂ। ਇਹ ਪ੍ਰਭੂ ਦੀ ਪਵਿੱਤਰ ਬਾਣੀ ਹੈ। ਖੁਦਾ ਦਾ ਧੰਨਵਾਦ ਹੋਵੇ। ਪ੍ਰਭੂ ਤੁਹਾਡੇ ਸਾਰਿਆਂ ਦੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਤਾਂ ਪਵਿੱਤਰ ਅੰਜੀਲ ਸੰਤ ਮਰਕੁਸ ਦੇ ਅਨੁਸਾਰ ਤੇਰੀ ਵਡਿਆਈ ਹੋਵੇ ਐ ਪ੍ਰਭੂ। ਇੱਕ ਸਬਤ ਦੇ ਦਿਨ ਯੇਸ਼ੂ ਆਪਣੇ ਚੇਲਿਆਂ ਦੇ ਨਾਲ ਖੇਤਾਂ ਵਿੱਚੋਂ ਦੀ ਲੰਘੇ ਜਾ ਰਹੇ ਸਨ। ਚਲਦੇ ਚਲਦੇ ਉਹਨਾਂ ਦੇ ਚੇਲਿਆਂ ਨੇ ਅਨਾਜ ਦੇ ਸਿੱਟੇ ਤੋੜਦੇ ਸ਼ੁਰੂ ਕਰ ਦਿੱਤੇ। ਇਸ ਉੱਤੇ ਫਰੀਸੀਆਂ ਨੇ ਯੇਸ਼ੂ ਨੂੰ ਕਿਹਾ,
देख तेरे चेले शब्द दे दिन ओ कम कर दे हैं जो आज दे दिन करना मना है। यीशु ने उन्हें उत्तर दिता कि तुसी दाऊद के बारे नहीं सुनिया कि उसने की किया जब वो अते उसके साथी लोड़वंद अते पुके सन, किस तरह वो परमेश्वर के घर विच गया अते उसने वो रोटियां खांदिया अते अपने साथियों ने भी दित्तियां जिहड़ियां परमेश्वर के सामने चढ़ाया होया सन। जदों कि यह चढ़ावे दिया रोटियां पुरोहित नूं छड्ड के बाकी सब नूं खाणियां मना सन। यह घटना अभियात्र महापुरोहित दे समय वापरी। उन्होंने फरीसियां नूं यह भी कहा सबत मनके दे लई बनाया गया है ना कि मनुख सबत दे लई, इसलिए मनुख दा पुत्र सबत दा भी मालक है। प्रभु यीशु मसीह दी पवित्र अंजील। तेरी महिमा होवे ऐ मसीहा। प्रभु यीशु मसीह विच मेरे प्यारे भैनो भरावो ते बच्चियो सारिआं नूं जय यीशु दी। अज दे वचन दे राही असीं सुणिआ इब्रानियां दे पुस्तक विचों जिथे परमेश्वर ने अब्राहम नाल प्रतिज्ञा कीता है अते खास करके इस वचन दे राही कहिंदा है कि सारा खुदा जो वायदा कीता है वह सारे पालना कीता है। खुदा अब्राहम ने हजारों साल पहले यह वायदा कीता है मैं एक कौम बनावांगा अते तुहाडे संदान अजिहा होणगे तुसी आकाश के तारिया वांग अते समुद्र के खंडे उते रेत वांग होणगे जिसनों कदे गिनती नहीं कर सकता। तो असी सुनदे हाँ वचन कहिंदा है परमेश्वर ने कहा मैं जरूर तेनों आशीष देवांगा अते तेरी संदान नूं बहुत वधावांगा। इसलिए अब्राहम ने तीरज किया अते वो सब प्राप्त किया जिसकी परमेश्वर ने प्रतिज्ञा की सी। मनुख अपने तो किसी वड्डे दी सोह चुकदे हन अते सोह दा अर्थ हुंदा है कि आपसी सब झगड़े कदम होए। वचन सान कहिंदा किस तरह परमेश्वर जो वायदा किया वह पूरिया किया। नाले खास करके सान कहिंदा अब्राहम दे विश्वास दे बारे उसने जो खुदा दे जो वायदा किया है उस उत्ते विश्वास रखिया। मसीह विच मेरे प्यारियो इस वचन दे राही प्रभु सानू भी सद्दा देंदा है अपने जिंदगी विच खुदा दे वचन उत्ते भरोसा रखण दे लई। पावे साडे जिंदगी विच कमियां होणगे मुश्किलां मुसीबतां होणगे परेशानियां होणगे बीमारियां होणगे अजिहा समा होणगे जदों असी अपने आप नूं सवाल पूछना शुरू करदा है जां असी खुदा नूं सवाल पूछना शुरू करदा है। ये सब इंसान दे जिंदगी विच होणगे बल्कि जदों साडे जिंदगी विच विश्वास है जदों अगर असी कहिंदा है और खुदा ने सब कुछ अपने योजना नाल करदा है मसीह विच मेरे प्यारियो तां उह खुदा सानू आश ते बरकत देणगे उह खुदा साडे नाल चलणगे सानू हिम्मत बख्शणगे अगे वधण दे लई। अगर असी खुदा हजूरी महसूस नहीं करदा है असी जरूर खुदा तों दूर जाणगे। मसीह विच मेरे प्यारियो आओ असी खुदा दे हजूरी विच अपने आप नूं सौंप देईए अते प्रार्थना करिए ए प्रभु सानू वरदान देवो। अज दे अंजील विच असी सुणिया जिस तरह फरीसी अते धर्म गंदिया प्रभु कोल आउंदा है अते शिकायत करदा चेलियां दे बारे ए कहिंदे होए उन्होंने ओ हुक्मां दा जो पुरखियां वल्लों दित्तिया गया रीत रिवाज दा पालना नहीं करदा है। असी खास करके संत मरकुस दी अंजील विच असी इह पढ़दे हाँ जिस तरह यहूदी कौम विच बहुत सारे रीत रिवाज दे बारे कहा जांदा है। संत मत्ती दी अंजील विच असी इह वेखदे हाँ यहूदी कौम यह विश्वास रखिया है जां उन्होंने विश्वास दे नाल बहुत सारे रीत रिवाज नूं जुड़िया अते इह समझदा रहा जो इन्हां नूं तोड़दा है यह सचमुच खुदा दे हुक्मां नूं तोड़दा है। अते असी वेखिए जिस तरह उन्होंने आके प्रभु दे चेलियां दे विरुद्ध शिकायत करदा है क्यों इन्होंने साडे पुरखियां दे हुक्मां नूं तोड़दा है जो कहिंदा है सबत दा दिन कोई काम नहीं करना है बल्कि असी वेखदे हां जो काम चेलियां ने कीता वो
ਚੇਲਿਆਂ ਦੇ ਨਾਲ ਖੇਤਾਂ ਵਿੱਚੋਂ ਦੀ ਲੰਘ ਕੇ ਜਾ ਰਹੇ ਸਨ। ਚਲਦੇ ਚਲਦੇ ਉਹਨਾਂ ਨੇ ਚੇਲਿਆਂ ਦੇ ਅਨਾਜ ਦੇ ਸਿੱਟੇ ਤੋੜਦੇ ਸ਼ੁਰੂ ਕਰ ਦਿੱਤੇ। ਮਸੀਹ ਵਿੱਚ ਮੇਰੇ ਪਿਆਰਿਓ, ਇਸ ਵਜਨ ਦੇ ਰਾਹ ਪ੍ਰਭੂ ਸਾਨ ਕਹਿੰਦਾ ਹੈ, ਸਾਨੂੰ ਇਹ ਨਹੀਂ ਸਾਡੇ ਭੈਣ ਭਰਾਵਾਂ ਤੋਂ ਜਾਂ ਖੁਦਾ ਦੇ ਹੁਕਮਾਂ ਤੋਂ ਜ਼ਿਆਦਾ ਅਸੀਂ ਨਿਯਮਾਂ ਨੂੰ ਪਾਲਣਾ ਕਰਦਾ ਹੈ ਜਾਂ ਉਸਨੂੰ ਪਿਆਰ ਕਰਦਾ ਹੈ ਅਤੇ ਕਿਸੇ ਦਾ ਬੁਰਾ ਕਰਦਾ ਹੈ। ਪ੍ਰਭੂ ਕਹਿੰਦਾ ਹੈ, ਇਹਨਾਂ ਸਭ ਚੀਜ਼ਾਂ ਨੂੰ ਖੁਦਾ ਇਸ ਲਈ ਸਾਨੂੰ ਦਿੰਦਾ ਹੈ ਤਾਂ ਕਿ ਅਸੀਂ ਹਰ ਵਕਤ ਸਾਡੀ ਜ਼ਿੰਦਗੀ ਰਾਹੀਂ ਕੰਮਾਂ ਰਾਹੀਂ ਹਮੇਸ਼ਾ ਦੂਜੇ ਲੋਕਾਂ ਦੀ ਭਲਾਈ ਕਰ ਸਕਣ। ਅੱਜ ਸਾਨੂੰ ਪਤਾ ਹੈ, ਜਦੋਂ ਅਸੀਂ ਵੇਖਦੇ ਹਾਂ ਦੁਨੀਆਂ ਵਿੱਚ ਬਹੁਤ ਸਾਰੇ ਕਾਨੂੰਨ ਹੈ, ਸਾਰੇ ਨਾਗਰਿਕ ਦੇ ਲਈ ਬਣਾਇਆ ਹੋਇਆ ਹੈ, ਬਲਕਿ ਸਾਨੂੰ ਪਤਾ ਹੈ ਜੋ ਸੱਚੇ ਪਿਆਰ ਜੋ ਇੱਕ ਦੂਜੇ ਦੇ ਲਈ ਹੋਣਾ ਜ਼ਰੂਰੀ ਹੈ ਉਹ ਅੱਜ ਨਹੀਂ ਹੈ, ਉਹ ਮਿੱਟ ਜਾਂਦੇ ਹੈ। ਬਹੁਤ ਸਾਰੇ ਲੋਕ ਹੈ ਜੋ ਆਪਣੇ ਭੈਣ ਭਰਾਵਾਂ ਨੂੰ ਮਦਦ ਕਰਦਾ ਹੈ, ਉਹਨਾਂ ਦੇ ਭਲਾਈ ਦੇ ਲਈ ਕੰਮ ਕਰਦਾ ਹੈ, ਬਲਕਿ ਅਸੀਂ ਇਹ ਵੀ ਦੇਖਦੇ ਹਾਂ ਅੱਜ ਬਹੁਤ ਸਾਰੇ ਲੋਕ ਹੈ ਜੋ ਆਪਸ ਵਿੱਚ ਗੱਲਬਾਤ ਨਹੀਂ ਕਰਦੇ, ਇੱਕ ਦੂਜੇ ਨੂੰ ਮਿਲਦਾ ਨਹੀਂ ਹੈ, ਦੂਜਿਆਂ ਦਾ ਮਦਦ ਨਹੀਂ ਕਰਦਾ ਹੈ। ਬਹੁਤ ਸਾਰੇ ਚੀਜ਼ਾਂ ਨੂੰ ਅਸੀਂ ਵੇਖਦੇ ਹਾਂ। ਮਸੀਹ ਵਿੱਚ ਮੇਰੇ ਪਿਆਰਿਓ, ਪ੍ਰਭੂ ਇਸ ਲਈ ਸਾਨੂੰ ਕਹਿੰਦਾ ਹੈ ਤਾਂ ਤੁਹਾਡੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣੇ ਭੈਣ ਭਰਾਵਾਂ ਦੇ ਭਲਾਈ ਦੇ ਲਈ ਕੰਮ ਕਰਨਾ, ਕਿ ਇਹ ਨਹੀਂ ਉਸਕੇ ਬਦਲੇ ਕਿ ਅਸੀਂ ਕੋਈ ਕਾਨੂੰਨ ਨੂੰ ਦੱਸ ਕੇ ਉਹਨਾਂ ਨੂੰ ਦੂਰ ਰੱਖਣਾ ਹੈ ਜਾਂ ਅਸੀਂ ਕਿਸੇ ਨੂੰ ਕੋਈ ਕਾਨੂੰਨ ਦੇ ਕਾਰਨ ਸਮਾਜ ਤੋਂ ਜਾਂ ਸਮਾਜ ਤੋਂ ਦੂਰ ਕੱਢਦਾ ਹੈ, ਬਾਹਰ ਰੱਖਦਾ ਹੈ। ਮਸੀਹ ਵਿੱਚ ਮੇਰੇ ਪਿਆਰਿਓ, ਅੱਗੇ ਸੁਣੀਆਂ ਜਿਵੇਂ ਪ੍ਰਭੂ ਯੇਸ਼ੂ ਉਹਨਾਂ ਨੂੰ ਸਮਝਾਉਂਦਾ ਹੈ, ਜਿਸ ਤਰ੍ਹਾਂ ਦਾਊਦ ਅਤੇ ਉਹਨਾਂ ਦੇ ਸਾਥੀ ਜਦੋਂ ਉਹਨਾਂ ਨੇ ਬੁੱਕ ਲਿਖਿਆ, ਖੁਦਾ ਦੇ ਮੰਦਰ ਵਿੱਚ ਚਲੇ ਜਾਂਦਾ ਹੈ ਅਤੇ ਉਹ ਰੋਟੀ ਖਾਂਦਾ ਹੈ ਜੋ ਪੁਰੋਹਿਤ ਤੋਂ ਸਿਵਾਏ ਹੋਰ ਕਿਸੇ ਨੂੰ ਖਾਣਾ ਮਨਾ ਹੈ। ਪ੍ਰਭੂ ਯੇਸ਼ੂ ਉਹਨਾਂ ਨੂੰ ਇਹ ਸਮਝਾਉਂਦਾ, ਫਰੀਸੀਆਂ ਨੂੰ ਜਿਨ੍ਹਾਂ ਨੇ ਚੇਲਿਆਂ ਦੇ ਵਿਰੁੱਧ ਸ਼ਿਕਾਇਤ ਕੀਤਾ ਹੈ, ਕਿਸ ਤਰ੍ਹਾਂ ਖੁਦਾ ਹਰ ਇੱਕ ਨੂੰ ਪਿਆਰ ਕਰਦਾ ਹੈ ਅਤੇ ਹਰ ਚੀਜ਼ ਸਾਰੇ ਲੋਕਾਂ ਦੇ ਭਲਾਈ ਦੇ ਲਈ ਕੰਮ ਕਰਦਾ ਹੈ। ਅਤੇ ਪ੍ਰਭੂ ਯੇਸ਼ੂ ਸਨ ਕਹਿੰਦਾ, ਸੰਤ ਯੋਹੰਨਾ ਦੇ ਅੰਜੀਲ ਵਿੱਚ ਅਸੀਂ ਪੜ੍ਹਦੇ ਹਾਂ ਜਿੱਥੇ ਪ੍ਰਭੂ ਦਾ ਵਚਨ ਸਨ ਕਹਿੰਦਾ ਹੈ, ਜੋ ਮੈਨੂੰ ਪਿਆਰ ਕਰਦਾ ਹੈ ਮੇਰਾ ਹੁਕਮਾਂ ਦਾ ਪਾਲਣਾ ਕਰੇਗਾ, ਉਹਨਾਂ ਦਾ ਦਿਲ ਵਿੱਚ ਮੈਂ ਔਰ ਮੇਰਾ ਸੁਰਗੀ ਬਾਪ ਨਿਵਾਸ ਕਰੇਗਾ, ਉਹ ਖੁਦਾ ਦਾ ਇੱਕ ਸੱਚੇ ਡੇਰਾ ਬਣ ਜਾਏਗਾ। ਮਸੀਹ ਵਿੱਚ ਮੇਰੇ ਪਿਆਰਿਓ, ਅਸੀਂ ਇਸ ਸੰਸਾਰ ਉੱਤੇ ਬਹੁਤ ਸਾਰੇ ਲੋਕ ਹਨ, ਬਹੁਤ ਸਾਰੇ ਨਿਯਮ ਨੂੰ ਵੇਖਦਾ ਹੈ, ਬਲਕਿ ਖੁਦਾ ਚਾਹੁੰਦਾ ਹੈ ਕਿ ਨਿਯਮ ਤੋਂ ਜ਼ਿਆਦਾ ਅਸੀਂ ਸੱਚੇ ਉਹ ਖੁਦਾ ਦੇ ਆਪਣੇ ਭੈਣ ਭਰਾਵਾਂ ਨੂੰ ਪਿਆਰ ਕਰਨ। ਅਤੇ ਪ੍ਰਭੂ ਕਹਿੰਦਾ, ਤੁਸੀਂ ਆਪਣੇ ਜਦੋਂ ਅਜਿਹਾ ਕੰਮ ਕਰਦਾ ਤੁਹਾਡੇ ਚੰਗੇ ਭਲੇ ਕੰਮਾਂ ਨੂੰ ਦੇਖ ਕੇ ਲੋਕ ਮੇਰਾ ਸੁਰਗੀ ਬਾਪ ਦੀ ਵਡਿਆਈ ਕਰਨਗੇ। ਆਓ ਅਸੀਂ ਪ੍ਰਭੂ ਕੋਲੋਂ ਵਰਦਾਨ ਮੰਗੀਏ ਕਿ ਪ੍ਰਭੂ ਅਸੀਂ ਸਾਰਿਆਂ ਨੂੰ ਆਸ਼ ਅਤੇ ਬਰਕਤ ਦੇਵੇ, ਹਰੇਕ ਨੂੰ ਹਿੰਮਤ ਬਖਸ਼ੇ ਕਿ ਦੂਜੇ ਲੋਕਾਂ ਨੂੰ ਮਦਦ ਕਰਨ ਦੇ ਲਈ ਅਤੇ ਸਾਡੇ ਜ਼ਿੰਦਗੀ ਰਾਹੀਂ ਕੰਮਾਂ ਰਾਹੀਂ ਹਮੇਸ਼ਾ ਖੁਦਾ ਦੀ ਵਡਿਆਈ ਕਰਨ ਦੇ ਲਈ ਪ੍ਰਭੂ ਸਾਨੂੰ ਵਰਦਾਨ ਦੇਵੇ। ਸਾਨੂੰ ਯਾਦ ਰੱਖਣਾ, ਕਿਸੇ ਨੂੰ ਸਮਾਜ ਤੋਂ ਦੂਰ ਕੱਢਣ ਦੇ ਲਈ ਜਾਂ ਦੂਰ ਰੱਖਣ ਦੇ ਨਾਲ ਨਹੀਂ, ਜਦੋਂ ਅਸੀਂ ਉਹਨਾਂ ਨੂੰ ਸੱਚੇ ਦਿਲ ਨਾਲ ਪਿਆਰ ਕਰੇ, ਉਹਨਾਂ ਦੇ ਭਲਾਈ ਦੇ ਲਈ ਕੰਮ ਕਰੇਗਾ, ਉਹ ਵੀ ਖੁਦਾ ਦਾ ਧੰਨਵਾਦ ਕਰਨਗੇ ਅਤੇ ਉਹ ਸਾਡੇ ਜ਼ਿੰਦਗੀ ਵਿੱਚ ਆਸ਼ ਅਤੇ ਬਰਕਤ ਦਾ ਕਾਰਨ ਬਣਗੇ। ਆਓ ਅਸੀਂ ਉਹਨਾਂ ਸਾਰਿਆਂ ਨੂੰ ਤੇਲੇ ਨਾਲ ਇਹ ਪ੍ਰਾਰਥਨਾ ਕਰੀਏ ਜਿਨ੍ਹਾਂ ਨੇ ਆਪਣੇ ਭੈਣ ਭਰਾਵਾਂ ਦੇ ਵਿਰੁੱਧ ਬੋਲਦਾ ਹੈ, ਉਹਨਾਂ ਨੂੰ ਬਾਹਰ ਕੱਢਦਾ ਅਜਿਹਾ ਨਿਯਮ ਲਿਆਉਂਦਾ ਹੈ ਕਿ ਜਿਸ ਵਿੱਚ ਸਮਾਜ ਦੇ ਲੋਕਾਂ ਨੂੰ ਵੱਖ ਕਰਦਾ ਹੈ, ਦੂਰ ਰੱਖਦਾ ਹੈ। ਖੁਦਾ ਉਹਨਾਂ ਨੂੰ ਵੀ ਵਰਦਾਨ ਦੇਵੇ ਕਿ ਉਹ ਸਾਰੇ ਉਹ ਖੁਦਾ ਦੇ ਸੱਚੇ ਸੰਤਾਨ ਬਣਨ ਅਤੇ ਸਾਰੇ ਆਪਣੇ ਭੈਣ ਭਰਾਵਾਂ ਸਾਰੇ ਸਮਾਜ ਦੇ ਲਈ ਭਲਾਈ ਦੇ ਲਈ ਕੰਮ ਕਰਨ ਅਤੇ ਸੱਚਮੁੱਚ ਪ੍ਰਭੂ ਯੇਸ਼ੂ ਦਾ ਵਚਨ ਜੋ ਕਹਿੰਦਾ ਉਹ ਪੂਰਿਆ ਹੋਣ, ਜੋ ਕਹਿੰਦਾ ਹੈ ਤੁਹਾਡੇ ਚੰਗੇ ਭਲੇ ਕੰਮਾਂ ਨੂੰ ਦੇ ਕੇ ਲੋਕ ਮੇਰਾ ਸੁਰਗੀ ਬਾਪ ਦੀ ਵਡਿਆਈ ਕਰਨਗੇ। ਆਓ ਅਸੀਂ ਇਸ ਬਾਗ ਮਾਸ ਦੇ ਵੇਲੇ ਖਾਸ ਕਰਕੇ ਇਸ ਮਕਸਦ ਵਾਸਤੇ ਪ੍ਰਾਰਥਨਾ ਕਰੀਏ। ਮੇਰੇ ਪਿਆਰੇ ਪ੍ਰਭੂ ਜੀ, ਕਰਿਓ ਕਬੂਲ ਦਾਨ ਮੇਰਾ, ਮੇਰੇ ਪਿਆਰੇ ਸ਼ਾਫੀ ਜੀ, ਕਰਿਓ ਕਬੂਲ ਦਾਨ ਮੇਰਾ, ਮੇਰੇ ਪਿਆਰੇ ਪ੍ਰਭੂ ਜੀ, ਕਰਿਓ ਕਬੂਲ ਦਾਨ ਮੇਰਾ, ਲਿਆਇਆ ਹਾਂ ਪਿਆਰ ਆਪਣਾ ਰੋਟੀ ਦੇ ਰੂਪ ਵਿੱਚ, ਲਿਆਇਆ ਹਾਂ ਪਿਆਰ ਆਪਣਾ ਰੋਟੀ ਦੇ ਰੂਪ ਵਿੱਚ, ਆਤਮ ਸਮਰਪਣ ਮੇਰਾ ਦਾਖਰਸ ਦੇ ਰੂਪ ਵਿੱਚ, ਆਤਮ ਸਮਰਪਣ ਮੇਰਾ ਦਾਖਰਸ ਦੇ ਰੂਪ ਵਿੱਚ,
मेरी मेहनत ये कमाई मेरे प्यारे प्रभु जी करियो कबूल दान मेरा मेरे प्यारे शाफी जी करियो कबूल दान मेरा कर तब दिल रोटी अपने बदन विच कर तब दिल रोटी अपने बदन विच दाखरस बदल दे प्रभु अपने तो खून विच दाखरस बदल दे प्रभु अपने तो खून विच खावा ते शेर हो जावा मेरे प्यारे प्रभु जी करियो कबूल दान मेरा मेरे प्यारे शाफी जी करियो कबूल दान मेरा प्रवते पहनो प्रार्थना करो कि मेरी अते तुहाड़ी ये कुर्बानी पूरी कुदरत वाले खुदा बाप नु कबूल होवे प्रभु इस कुर्बानी नु तुहाड़े हत्थां दे विचों अपने नाम दे उस्ते ते वडियाई लई साडे अते सारी पाक कलीसिया दे भले लई कबूल करे ए पूरी कुदरत वाले खुदा साडे चढ़ावियां नु कबूल कर अते उन्हां नु पा कर बख्श दे कि ओ साडी नजात लई लाभदाई होण साडे प्रभु यीशु मसीह दे राही आमीन प्रभु तुहाडे नाल होवे अते तुहाडे रू नाल भी होवे तुसी अपने दिल प्रभु वल लगाओ असि अपने दिल प्रभु वल लगाउंदे हां असि अपने प्रभु खुदा दा धन्नवाद करिए ए सही अते योग है ए प्रभु पवित्र बाप पूरी कुदरत वाले अते अकाल खुदा ए सचमुच सही अते योग है मुक्ति पाउण दा राह है कि असि हर वेले अते हर तां यीशु मसीह अपने प्रभु दे राही तेरा धन्यवाद करिए अपने प्यारे बेटे दे राही तू साडे मन की परिवार नु सिरजिया अते उस दे राही तू सानू अपने स्वरूप ते मुड़ बहाल कीता इसलिए तेरा हक है कि सारी सृष्टि तेरी आज्ञा दा पालन करे अते सारी कलिसिया धरती उत्ते तेरी उस्तत करे अते स्वर्ग विच सारे संत तेरा धन्यवाद करन इसलिए असीं अपनी खुशी विच फरिश्तियां दे संगति जतियां नाल मिलके तेरी महिमा दे गीत गाउंदे होए ए ऐलान करदे हां पाक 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 लक्षणा दे प्रभु खुदा स्वर्ग ते धरती तेरे जलाल नाल भरपूर हन ऊंचाइयां विच होसना मुबारक है ओ जो प्रभु दे नाम ते आउंदा है ऊंचाइयां विच होसना ए प्रभु तू सचमुच पाक है अते सब पवित्र दादा सोमा है इसलिए असी बेनती करते हाँ कि जिस तरह तरेल पेंदी है उस तरह तू अपने रूपाक न भेज के इन्हां नजरानिया न पवित्र कर तां जो ए साडे लई साडे प्रभु यीशु मसीह दा बदन अते लहू बन जावे उसने अपनी मर्जी नाल अपने आप नू दुख तसीहां लई सौंपदे होए रोटी लई धन्नवाद कर दिया रोटी तोड़ी अते आपने चेले आन दिती ए कहिंदे होए तुसी सारे ए लवो अते इस विचों खाओ क्यों जो ए मेरा बदन है जड़ा तुहाड़े लई कुर्बान कीता जावेगा ए मेरे प्रभु ए मेरे खुदा इसे तरह भोजन करने तो बाद उसने प्याला लिया एक बार फिर धन्यवाद कर दिया प्याला अपने चेलिया नु दिता ए कहिंदे होए तुसी सारे ए लवो अते इस विचों पीओ क्यों जो ए मेरे लहू दा प्याला है नवे अते सदीवी नेम दा लहू जो तुहाडे अते बहुतियां वास्ते गुनाहां दी माफी लई वहाया जावेगा मेरी याद विच ए करिया करो ऐ मेरे प्रभु ऐ मेरे खुदा
ਇਮਾਨਦਾਰ ਪੇਤ ਐ ਪ੍ਰਭੂ ਮੁਕਤੀ ਦਾਤੇ ਅਸੀਂ ਇਸ ਕੁਰਬਾਨੀ ਦੀ ਸ਼ਰਾਕਤ ਦੇ ਨਾਲ ਤੇਰੀ ਮੌਤ ਅਤੇ ਫਿਰ ਜੀ ਉੱਠਣ ਨੂੰ ਯਾਦ ਕਰਦੇ ਹਾਂ ਅਤੇ ਨਾਲੇ ਤੇਰੇ ਫਿਰ ਆਉਣ ਨੂੰ ਉਡੀਕਦੇ ਹਾਂ। ਇਹ ਪ੍ਰਭੂ ਅਸੀਂ ਯਿਸੂ ਮਸੀਹ ਦੀ ਮੌਤ ਅਤੇ ਉਸਦੇ ਜੀਵਨ ਦੀ ਯਾਦਗਾਰੀ ਨੂੰ ਮਨਾਉਂਦੇ ਹੋਏ ਤੈਨੂੰ ਜੀਵਨ ਦੀ ਰੋਟੀ ਅਤੇ ਮੁਕਤੀ ਦਾ ਪਿਆਲਾ ਚੜਾਉਂਦੇ ਹਾਂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਕਿਉਂ ਜੋ ਤੂੰ ਸਾਨੂੰ ਇਸ ਯੋਗ ਠਹਿਰਾਇਆ ਕਿ ਅਸੀਂ ਤੇਰੀ ਹਜ਼ੂਰੀ ਵਿੱਚ ਦਾਖਲ ਹੋ ਕੇ ਤੇਰੀ ਸੇਵਾ ਕਰੀਏ। ਅਸੀਂ ਹਲੀਮੀ ਨਾਲ ਦੁਆ ਕਰਦੇ ਹਾਂ ਕਿ ਮਸੀਹ ਦੇ ਬਦਨ ਅਤੇ ਲਹੂ ਵਿੱਚ ਹਿੱਸਾ ਲੈਣ ਦੁਆਰਾ ਅਸੀਂ ਰੂਪਾਕ ਦੇ ਰਾਹੀ ਏਕਤਾ ਵਿੱਚ ਬਜੇ ਰਹੀਏ। ਇਹ ਪ੍ਰਭੂ ਸਾਰੀ ਧਰਤੀ ਉੱਤੇ ਫੈਲੀ ਹੋਈ ਆਪਣੀ ਕਲਸੀਆ ਨੂੰ ਯਾਦ ਕਰ ਅਤੇ ਉਸਨੂੰ ਸਾਡੇ ਸੰਤ ਪਾਪਾ ਫਰਾਂਸਿਸ, ਸਾਡੇ ਬਿਸ਼ਪ ਫਰਾਂਗੋ ਅਤੇ ਬਿਸ਼ਪ ਆਗਨੇਲੋ ਅਤੇ ਸਾਰੇ ਪੁਰੋਹਿਤਾਂ ਨਾਲ ਪਿਆਰ ਦੀ ਸੰਪੂਰਨਤਾ ਵਿੱਚ ਕਾਇਮ ਰੱਖ। ਸਾਡੇ ਭੈਣ ਭਰਾਵਾਂ ਨੂੰ ਵੀ ਯਾਦ ਕਰ ਜਿਹੜੇ ਜੀਵਨ ਦੀ ਉਮੀਦ ਨਾਲ ਸੋ ਗਏ ਹਨ ਅਤੇ ਉਹਨਾਂ ਸਾਰਿਆਂ ਨੂੰ ਵੀ ਜੋ ਤੇਰੇ ਰਹਿਮ ਵਿੱਚ ਮਰ ਗਏ ਹਨ। ਇਹਨਾਂ ਦਾ ਤੂੰ ਆਪਣੀ ਹਜ਼ੂਰੀ ਦੇ ਚਾਨਣ ਵਿੱਚ ਸਵਾਗਤ ਕਰ। ਇਹ ਪ੍ਰਭੂ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਸਾਰਿਆਂ ਉੱਤੇ ਦਇਆ ਕਰ ਤਾਂ ਜੋ ਤਨ ਕੁਵਾਰੀ ਮਰੀਅਮ ਖੁਦਾ ਦੀ ਮਾਨ ਦੇ ਨਾਲ ਉਸੇ ਕੁਵਾਰੀ ਦੇ ਮੁਬਾਰਕ ਵਰਸਨ ਦੇ ਯੂਸਫ ਦੇ ਨਾਲ ਤਨ ਰਸੂਲਾ ਅਤੇ ਸਾਰੇ ਸੰਦਾ ਨਾਲ ਜਿਨ੍ਹਾਂ ਨੇ ਸਾਰੇ ਉਗਾਮ ਵਿੱਚ ਤੈਨੂੰ ਖੁਸ਼ ਕੀਤਾ ਹੈ ਅਸੀਂ ਸਦੀਵੀ ਜੀਵਨ ਦੇ ਵਾਰਿਸ ਹੋਣ ਦੇ ਹੱਕਦਾਰ ਬਣ ਜਾਵਾਂਗੇ ਅਤੇ ਤੇਰੇ ਬੇਟੇ ਯਿਸੂ ਮਸੀਹ ਦੇ ਰਾਹੀਂ ਤੇਰੀ ਵਡਿਆਈ ਅਤੇ ਉਸਤਤ ਕਰਾਂਗੇ। ਉਸਦੇ ਰਾਹੀ ਅਤੇ ਉਸਦੇ ਨਾਲ ਅਤੇ ਉਸਦੇ ਵਿੱਚ ਇਹ ਖੁਦਾ ਪੂਰੀ ਕੁਦਰਤ ਵਾਲੇ ਬਾਪ ਰੂਪਾਕ ਦੀ ਏਕਦਾ ਵਿੱਚ ਸਭ ਜਲਾਲ ਅਤੇ ਵਡਿਆਈ ਤੇਰੀ ਹੀ ਹੈ ਸਦਾ ਤੋਂ ਸਦਾ ਤੀਕ ਆਮੀਨ। ਆਓ ਅਸੀਂ ਸਾਰੇ ਮਿਲ ਕੇ ਆਪਣੇ ਮੁਕਤੀਦਾਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰੀਏ ਅਤੇ ਆਕੀਏ। ਆਏ ਸਾਡੇ ਬਾਪ ਜਿਹੜਾ ਜਿਹੜਾ ਅਸਮਾਨ ਉੱਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਤੇ ਪੂਰੀ ਹੁੰਦੀ ਹੈ ਜ਼ਮੀਨ ਤੇ ਵੀ ਹੋਵੇ। ਸਾਡੇ ਰੋਜ਼ ਜ਼ਰੂਰੀਆਂ ਸਾਡੇ ਸਾਡੇ ਕਸੂਰ ਸਾਨੂੰ ਮਾਫ ਕਰ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ ਕਰਦੇ ਹਾਂ। ਇਹ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਹਾਂ ਸਭ ਬੁਰਾਈ ਤੋਂ ਸਾਨੂੰ ਬਚਾ, ਆਪਣੇ ਰਹਿਮ ਨਾਲ ਸਾਡੇ ਦਿਨਾਂ ਵਿੱਚ ਸ਼ਾਂਤੀ ਦੇ ਤਾਂ ਜੋ ਤੇਰੀ ਦਇਆ ਦੀ ਮਦਦ ਨਾਲ ਅਸੀਂ ਹਮੇਸ਼ਾ ਗੁਨਾਹ ਤੋਂ ਮੁਕਤ ਰਹੀਏ ਅਤੇ ਹਰ ਮੁਸੀਬਤ ਤੋਂ ਸੁਰੱਖਿਅਤ ਰਹੀਏ। ਜਿਵੇਂ ਮੁਬਾਰਕ ਉਮੀਦ ਰੱਖਦੇ ਹੋਏ ਅਸੀਂ ਯਿਸੂ ਮਸੀਹ ਸਾਡੇ ਮੁਕਤੀ ਦਾਤੇ ਦੇ ਆਉਣ ਦੀ ਉਡੀਕ ਕਰਦੇ ਹਾਂ, ਕਿਉਂ ਜੋ ਰਾਜ ਕੁਦਰਤ ਤੇ ਜਲਾਲ ਜੁਗ ਜੁਗ ਤੇਰਾ ਹੀ ਹੈ। ਐ ਪ੍ਰਭੂ ਯਿਸੂ ਮਸੀਹਾ, ਤੂੰ ਆਪਣੇ ਰਸੂਲਾਂ ਨੂੰ ਆਖਿਆ ਮੈਂ ਤੁਹਾਨੂੰ ਸ਼ਾਂਤੀ ਦਿੰਦਾ ਹਾਂ, ਆਪਣੀ ਸ਼ਾਂਤੀ ਮੈਂ ਤੁਹਾਨੂੰ ਪ੍ਰਦਾਨ ਕਰਦਾ ਹਾਂ। ਤੂੰ ਸਾਡੇ ਗੁਨਾਹਾਂ ਨੂੰ ਨਹੀਂ ਸਗੋਂ ਆਪਣੀ ਕਲੀਸਿਆ ਦੇ ਮਾਨ ਨੂੰ ਵੇਖ ਅਤੇ ਉਸਨੂੰ ਆਪਣੀ ਮਰਜ਼ੀ ਮੁਤਾਬਿਕ ਸ਼ਾਂਤੀ ਅਤੇ ਏਕਤਾ ਪ੍ਰਦਾਨ ਕਰ। ਤੂੰ ਜੋ ਜਿਉਂਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ ਆਮੀਨ। ਪ੍ਰਭੂ ਦੀ ਸ਼ਾਂਤੀ ਸਦਾ ਤੁਹਾਡੇ ਸਾਰਿਆਂ ਦੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਅਸੀਂ ਆਪੋ ਵਿੱਚ ਸ਼ਾਂਤੀ ਦਾ ਸਲਾਮ ਦੇਈਏ। ਸਾਡੇ ਐ ਲੇਲੇ ਖੁਦਾ ਦੇ, ਤੂੰ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈਂਦਾ ਹੈ ਸਾਡੇ ਤੇ ਦਇਆ ਕਰ। ਐ ਲੇਲੇ ਖੁਦਾ ਦੇ, ਤੂੰ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈਂਦਾ ਹੈ ਸਾਡੇ ਤੇ ਦਇਆ ਕਰ। ਐ ਲੇਲੇ ਖੁਦਾ ਦੇ, ਤੂੰ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈਂਦਾ ਹੈ ਸਾਨੂੰ ਸ਼ਾਂਤੀ ਦੇ। ਦੇਖੋ ਖੁਦਾ ਦਾ ਲੇਲਾ, ਇਹਨੂੰ ਵੇਖੋ ਜਿਹੜਾ ਸੰਸਾਰ ਦੇ ਗੁਨਾਹ ਚੁੱਕ ਲੈਂਦਾ ਹੈ। ਤਨ ਹਨ ਜੋ ਲੇਲੇ ਦੇ ਭੋਜਨ ਦੇ ਲਈ ਸੱਦੇ ਗਏ ਹਨ। ਐ ਪ੍ਰਭੂ, ਮੈਂ ਯੋਗ ਨਹੀਂ ਹਾਂ ਕਿ ਤੂੰ ਮੇਰੀ ਛੱਤ ਲਿਆਵੇਂ, ਪਰ ਇੱਕ ਸ਼ਬਦ ਆ ਤਾਂ ਮੇਰੀ ਰੂਹ ਚੰਗੀ ਹੋ ਜਾਵੇਗੀ। ਦੁਆ ਪਾਕ ਸ਼ਰਾਕਤ ਲੈਣ ਤੋਂ ਪਹਿਲਾਂ ਇਹ ਮੁਬਾਰਕ ਮਰੀਅਮ ਤੇਰਾ ਪਿਆਰਾ ਬੇਟਾ ਰੋਟੀ ਦੇ ਰੂਪ ਵਿੱਚ ਸਾਡੇ ਦਿਲਾਂ ਵਿੱਚ ਆਉਣ ਵਾਲਾ ਹੈ, ਸਾਡੇ ਲਈ ਦੁਆ ਕਰ ਤਾਂ ਕਿ ਅਸੀਂ ਵੀ ਤੇਰੇ ਵਾਂਗੂ ਉਸ ਨੂੰ ਮੰਨੀਏ ਅਤੇ ਪਿਆਰ ਕਰੀਏ। ਐ ਸੰਦੇਸ਼ ਜਿਸ ਤਰ੍ਹਾਂ ਤੂੰ ਯਿਸੂ ਮਸੀਹ ਨੂੰ ਪਾਲਿਆ
ਉਸੇ ਤਰ੍ਹਾਂ ਸਾਨੂੰ ਵੀ ਉਸ ਦੀ ਸੇਵਾ ਕਰਨੀ ਸਿਖਾ। ਆਮੀਨ। ਦੁਆਵਾਂ ਪਾਤਸ਼ਾਹ ਲੈਣ ਤੋਂ ਪਿੱਛੋਂ ਸਜਦੇ ਦਾ ਅਮਲ ਐ ਇਲਾਹੀ ਯਸੂ ਜਿਹੜਾ ਸੱਚਮੁੱਚ ਮੇਰੇ ਦਿਲ ਵਿੱਚ ਆਇਆ ਹੈ, ਮੈਂ ਸਾਰਿਆਂ ਫਰਿਸ਼ਤਿਆਂ ਅਤੇ ਪਾਕ ਲੋਕਾਂ ਨਾਲ ਤੈਨੂੰ ਸਿੱਧਾ ਕਰਦਾ ਹਾਂ। ਤੂੰ ਮੇਰਾ ਖਾਲਕ ਅਤੇ ਮਾਲਕ ਹੈ, ਸਦਾ ਤੀਕਰ ਅਤੇ ਸਾਰੀ ਜ਼ਮੀਨ ਦੇ ਕੰਡਿਆਂ ਤੀਕਰ ਤੇਰੀ ਬਜ਼ੁਰਗੀ ਵਡਿਆਈ ਅਤੇ ਬੰਦਗੀ ਕੀਤੀ ਜਾਵੇ। ਐ ਮਿਹਰਬਾਨ ਯਸੂ, ਮੈਂ ਤੇਰੀ ਰਹਿਮਤਾਂ ਦੇ ਬਦਲੇ ਤੈਨੂੰ ਕੀ ਦੇਵਾਂ, ਮੈਂ ਕੱਖ ਤੇ ਮਿੱਟੀ ਕਿਸ ਤਰ੍ਹਾਂ ਤੇਰਾ ਸ਼ੁਕਰ ਕਰਾਂ। ਮੈਂ ਤੇਰੀਆਂ ਰਹਿਮਤਾਂ ਦੇ ਗੀਤ ਸਦਾ ਗਾਵਾਂਗਾ। ਮੈਂ ਆਪਣੇ ਬਦਨ ਤੇ ਰੂਹ ਖਿਆਲਾਂ ਤੇ ਦਲੀਲਾਂ ਗੱਲਾਂ ਤੇ ਕਮਾਂ ਖੁਸ਼ੀਆਂ ਤੇ ਦੁੱਖਾਂ ਨਾਲ ਜ਼ਿੰਦਗੀ ਤੇ ਮੌਤ ਨੂੰ ਤੇਰੀ ਨਜ਼ਰ ਕਰਦਾ ਹਾਂ। ਮੇਰੇ ਬਦਨ ਨੂੰ ਲੈ ਲੈ, ਇਹਦੇ ਵਿੱਚ ਵਸ ਅਤੇ ਇਹਨੂੰ ਸਭ ਗੁਨਾਹੀ ਸ਼ਬਦ ਤੋਂ ਸਾਫ਼ ਰੱਖ। ਮੇਰੀ ਮਰਜ਼ੀ ਨੂੰ ਲੈ ਲੈ ਅਤੇ ਇਹਨੂੰ ਆਪਣੀ ਮਰਜ਼ੀ ਤੇ ਚਲਾ। ਮੇਰੀ ਯਾਦ ਨੂੰ ਲੈ ਲੈ ਅਤੇ ਇਹਦੇ ਵਿੱਚ ਰਿਹਾ ਕਰ, ਤਾਂ ਜੋ ਮੈਂ ਤੈਨੂੰ ਕਦੀ ਨਾ ਭੁੱਲਾਂ। ਮੇਰੀ ਅਕਲ ਨੂੰ ਲੈ ਲੈ, ਇਹਨੂੰ ਵਧਾ, ਤਾਂ ਜੋ ਮੈਂ ਤੈਨੂੰ ਵਧੀਕ ਜਾਣਾ ਅਤੇ ਪਿਆਰ ਕਰਾਂ। ਮੈਨੂੰ ਸਾਰੇ ਨੂੰ ਲੈ ਲੈ, ਤਾਂ ਜੋ ਮੈਂ ਸਭ ਕੁਝ ਤੇਰੇ ਪਿਆਰ ਵਾਸਤੇ ਕਰਿਆ ਕਰਾਂਗਾ। ਐ ਰੂਹ ਮਸੀਹ ਦੀ ਮੈਨੂੰ ਪਾ ਕਰ, ਐ ਬਦਨ ਮਸੀਹ ਦੇ ਮੈਨੂੰ ਬਚਾ, ਐ ਲੋਹ ਮਸੀਹ ਦੇ ਮੈਨੂੰ ਖੁਸ਼ੀ ਨਾਲ ਰਜਾ, ਐ ਪਾਣੀ ਮਸੀਹ ਦੀ ਬਖੀ ਦੇ ਮੈਨੂੰ ਧੋ ਦੇ, ਐ ਦੁੱਖ ਮਸੀਹ ਦੇ ਮੈਨੂੰ ਮਜ਼ਬੂਤ ਕਰ। ਐ ਰਹੀਮ ਯੇਸ਼ੂ, ਮਿਹਰਬਾਨੀ ਨਾਲ ਮੇਰੀ ਸੁਣ, ਮੈਨੂੰ ਆਪਣੇ ਜ਼ਖਮਾਂ ਵਿੱਚ ਛੁਪਾ ਲੈ, ਮੈਨੂੰ ਆਪਣੇ ਕੋਲੋਂ ਵੱਖ ਨਾ ਹੋਣ ਦੇ, ਮੈਨੂੰ ਸ਼ੈਤਾਨ ਵੈਰੀ ਤੋਂ ਬਚਾ ਅਤੇ ਮਰਨ ਦੇ ਵੇਲੇ ਮੈਨੂੰ ਆਪਣੇ ਕੋਲ ਬੁਲਾ, ਮੈਨੂੰ ਆਪਣੇ ਕੋਲ ਆਉਣ ਦਾ ਹੁਕਮ ਦੇ, ਤਾਂ ਜੋ ਮੈਂ ਤੇਰੇ ਪਾਕ ਲੋਕਾਂ ਨਾਲ ਸਦਾ ਤੀਕਰ ਤੇਰੀ ਵਡਿਆਈ ਕਰਦਾ ਰਹਾਂ। ਆਮੀਨ। ਪ੍ਰਭੂ ਕਹਿੰਦਾ ਹੈ, ਮੈਂ ਸੰਸਾਰ ਦਾ ਚਾਨਣ ਹਾਂ, ਜੋ ਮੇਰੀ ਪੈਰਵੀ ਕਰਦਾ ਹੈ ਉਹ ਹਨੇਰੇ ਵਿੱਚ ਨਹੀਂ ਫਟਕੇਗਾ, ਸਗੋਂ ਉਸਨੂੰ ਜੀਵਨ ਦਾ ਚਾਨਣ ਮਿਲੇਗਾ। ਅਸੀਂ ਪ੍ਰਾਰਥਨਾ ਕਰੀਏ। ਇਹ ਪੂਰੀ ਕੁਦਰਤ ਵਾਲੇ ਖੁਦਾ, ਇਹਨਾਂ ਪਾਕ ਪੈਦਾ ਵਿੱਚ ਤੂੰ ਸਾਨੂੰ ਆਪਣੇ ਬੇਟੇ ਦੇ ਬਦਨ ਅਤੇ ਲਹੂ ਨਾਲ ਰਜਾਇਆ ਹੈ, ਬਖਸ਼ ਦੇ ਕਿ ਸਾਨੂੰ ਨਵਾਂ ਜੀਵਨ ਦੇਣ ਵਾਲੇ ਇਸ ਤੋਹਫ਼ੇ ਦੇ ਲਈ ਅਸੀਂ ਸਦਾ ਖੁਸ਼ੀ ਮਨਾਈਏ ਅਤੇ ਤੇਰੇ ਸ਼ੁਕਰਗੁਜ਼ਾਰ ਬਣੇ ਰਹੀਏ। ਸਾਡੇ ਪ੍ਰਭੂ ਯੇਸ਼ੂ ਮਸੀਹ ਦੇ ਰਾਹੀਂ ਆਮੀਨ। ਪ੍ਰਭੂ ਤੁਹਾਡੇ ਸਾਰਿਆਂ ਦੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਆਪਣੇ ਸਿਰ ਚੁਕਾਓ ਅਤੇ ਖੁਦਾ ਦੇ ਆਸ਼ੀਸ਼ ਦੇ ਲਈ ਦੁਆ ਕਰੋ। ਪੂਰੀ ਕੁਦਰਤ ਵਾਲੇ ਖੁਦਾ, ਬਾਪ ਅਤੇ ਬੇਟਾ ਅਤੇ ਰੂਹ ਪਾਕ ਤੁਹਾਨੂੰ ਬਰਕਤ ਦੇਵੇ। ਆਮੀਨ। ਕੁਰਬਾਨੀ ਅਰਪਣ ਕੀਤੀ ਗਈ, ਸ਼ਾਂਤੀ ਨਾਲ ਜਾਓ। ਖੁਦਾ ਦਾ ਸ਼ੁਕਰ ਹੋਵੇ। ਦੁਆ ਯਾਦ ਕਰ, ਯਾਦ ਕਰ ਐ ਨਹਾਇਤ ਮਿਹਰਬਾਨ ਕੁਵਾਰੀ ਮਰੀਮ, ਭਈ ਕਦੇ ਨਹੀਂ ਸੁਣਿਆ ਗਿਆ ਕਿ ਕੋਈ ਵੀ ਦੇਵਤਾ ਨਾ ਲੱਭਿਆ, ਤੇਰੀ ਮਦਦ ਚਾਹਿਆ, ਤੇਰੀ ਸਿਫਾਰਿਸ਼ ਮੰਗਿਆ, ਤੇਰੇ ਤੋਂ ਗਾਲੀ ਗਿਆ ਹੋਵੇ। ਐ ਕੁਵਾਰੀ ਕੁਵਾਰੀ ਦੀ ਅਤੇ ਮੇਰੀ ਮਾਂ, ਇਸ ਸਸਲ ਨਾਲ ਮੈਂ ਤੇਰੇ ਕੋਲ ਨਾ ਸਕਾਉਂਦਾ ਹਾਂ, ਤੇਰੇ ਅੱਗੇ ਖਲੋ ਕੇ ਮੈਂ ਗੁਨਾਹੀ ਰੋਂਦਾ ਹਾਂ। ਸੰਤਨੀ ਮਦਰ ਤੇਰੇਸਾ ਸਾਡੇ ਲਈ ਦੁਆ ਕਰ, ਸੰਤ ਥੋਮਸ ਸਾਡੇ ਲਈ ਦੁਆ ਕਰ। ਸਾਰਿਆਂ ਨੂੰ ਜੈ ਯੇਸ਼ੂ ਦੀ, ਜੈ ਯੇਸ਼ੂ ਮਸੀਹ ਦੀ। ਤੇ
सलाम रानी आसमाना दिए होवे तेनु सलाम रानी आसमाना दिए होवे तेनु सलाम रानी आसमाना दिए होवे तेनु सलाम रानी आसमाना दिए